ਜਦੋਂ ਆਪਾਂ ਸ਼ੁਰੂ ਕਰਿਆ ਸੀ ਜੀ ਉਦੋਂ ਤਾਂ ਆਪਾਂ ਲਾਇਆ 7,000 ਰੁਪਇਆ ਸਟਾਰਟਿੰਗ ਚ ਤੇ ਅੱਜ ਇਸ ਟਾਈਮ ਆਪਣੇ ਤਿੰਨਾਂ ਫਾਰਮਾਂ ਤੇ ਜਾਨਵਰ ਹੈਗੇ ਆ ਵੀ 15 ਲੱਖ ਠੇਕੇ ਦੇ ਦਿੱਤੇ ਸੀ 40 ਬੂਟੇ ਸੀ 20 ਨੂੰ ਫਾਇਆ ਡਿਲੀਵਰੀ ਆਲ ਇੰਡੀਆ ਹੀ ਆ ਬਾਈ ਜਿੱਥੇ ਮਰਜ਼ੀ ਕਰਾਉਣੀ ਹੋਵੇ ਉੱਥੇ ਹੋ ਜਾਂਦੀ ਹੈ ਡਿਲੀਵਰੀ ਤਾਂ ਓਕੇ ਹਾਂਜੀ ਵੀਡੀਓ ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਦੋਸਤੋ ਅੱਜ ਮੁਕਤਸਰ ਸਾਹਿਬ ਦੇ ਪਿੰਡ ਲਹਾਰੇ ਵਿਖੇ ਆਪਾਂ ਪਹੁੰਚੇ ਹੋਏ ਹਾਂ ਹਸਮੁਖ ਸੰਧੂ ਦੇ ਫਾਰਮ 'ਤੇ 8 ਕਿੱਲੇ ਵੀਰ ਨੇ ਬਾਗ ਲਾਇਆ ਹੋਇਆ ਅਤੇ ਉਹਦੇ ਵਿੱਚ ਵਿਚਾਲੇ ਫਾਰਮ ਬਣਾਇਆ ਅਤੇ ਸਾਰੀਆਂ ਹੀ ਫੈਂਸੀ ਬਰੀਡਾਂ ਦੇ ਜਾਨਵਰ ਵੀ ਬਾਈ ਰੱਖਦਾ ਹੈ 5,000 ਦੇ ਲਗਭਗ ਮੁਰਗੀਆਂ ਰੱਖੀਆਂ ਚਕੋਰਾਂ ਰੱਖੀਆਂ ਹੋਰ ਵੀ ਬਹੁਤ ਕੁਛ ਹੈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੁਹਾਨੂੰ ਪੂਰਾ ਫਾਰਮ ਬਾਈ ਦਾ ਵਿਜ਼ਿਟ ਕਰਾਉਣੇ ਹੈ ਨਾਲੇ ਆਪਾਂ ਇਨਫੋਰਮੇਸ਼ਨ ਲੈਂਦੇ ਹਾਂ ਵੀ ਕੀ ਕਮਾਉਂਦਾ ਹੈ ਕੀ ਖਰਚਦਾ ਆਓ ਦੋਸਤੋ ਸ਼ੁਰੂ ਕਰਦੇ ਹਾਂ ਜੇਕਰ ਤੁਸੀਂ ਸਾਡੇ ਯੂਟਿਊਬ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਬਾਈ ਜੀ ਹੋਰ ਸੁਣਾਓ ਕਿਵੇਂ ਚੱਲਦੇ ਆ ਕੰਮ ਤੁਹਾਡੇ ਵਧੀਆ ਬਾਈ ਜੀ ਵਧੀਆ ਕਿੰਨਾ ਫਿਰ ਸੈਟਅਪ ਕਰਿਆ ਬਾਈ ਇੱਥੇ ਸੈਟਅਪ ਵਾਵਾ ਬਾਈ ਆਪਣੇ ਕੋਲ ਅੱਛਾ ਹਾਂ ਪੂਰਾ ਲੰਮਾ ਖੁੱਲਾ ਚੌੜਾ ਠੀਕ ਹੈ ਤੇ ਬਾਈ ਆ ਫਿਰ ਕਿਵੇਂ ਮਿਲਦੇ ਆ 4 ਰੁਪਏ ਦੇ ਹਾਂ ਬਾਗ ਦੇ ਵਧੀਆ ਵੀਰੇ 4 ਰੁਪਏ ਆ ਜਾਂਦੇ ਚੰਗੇ ਦੂਜੀ ਫਸਲ ਨਾਲੋਂ ਵੱਧ ਹੈ ਦੂਜੀ ਫਸਲ ਨਾਲ ਵੱਧ ਹੈ ਤੇ ਬਾਈ ਆਓ ਦਿਖਾਓ ਫਿਰ ਕੀ ਕੁਛ ਰੱਖੀ ਬੈਠੇ ਹੋ ਪੰਗੋਲਾ ਸਾਰੀਆਂ ਬਰੀਡਾਂ ਹੀ ਆ ਵੀਰੇ ਟੋਟਲ ਮੰਨ ਕੇ ਚੱਲੋ ਵੀ 35-40 ਬਰੀਡਾਂ 35-40 ਬਰੀਡਾਂ ਜਿਹੜੀਆਂ ਉਹ ਹੈਗੀਆਂ ਪੰਛੀਆਂ ਦੀਆਂ ਹਾਂਜੀ ਪੰਛੀਆਂ ਠੀਕ ਹੈ ਤੇ ਕੁੱਤੇ ਬਾਈ ਕਿਹੜੇ ਕਿਹੜੇ ਰੱਖੀ ਬੈਠੇ ਹੋ ਕੁੱਤੇ ਬਾਈ ਜਰਮਨ ਕਲਚਰ ਪੋਮੇਰੀਅਨ ਤੇ ਲੈਬ ਤੇ ਗ੍ਰੇ ਹੌਂਡ ਵੀ ਹੈਗੇ ਅੱਛਾ ਗ੍ਰੇ ਹੌਂਡ ਵੀ ਹੈਗੇ ਜਿਹੜੇ ਕਹਿੰਦੇ ਵੀ ਰੇਸਾਂ ਵਾਲੇ ਕੁੱਤੇ ਆ ਰੇਸਾਂ ਠੀਕ ਹੈ ਬਾਗ 'ਚ ਫਿਰ ਮਾਰਦੇ ਹੋ ਸ਼ਿਕਾਰ ਹਾਂਜੀ ਚੱਲਦੇ ਚੌਂਕ ਨੂੰ ਰੱਖਿਆ ਚੌਂਕ ਨੂੰ ਆ ਬਾਈ ਆ ਫਿਰ ਮੁਰਗੀਆਂ ਦੀ ਕਿਹੜੀ ਨਸਲ ਰੱਖੀ ਹੋਈ ਹੈ ਇਹ RIR ਬਾਈ ਹਾਂ ਹਾਂ RIR ਹੈ ਇਹ 'ਚ ਬਈ ਸਪੈਸ਼ਲਿਸਟ ਕੀ ਹੈਗੀ ਆਂਡਾ ਵੱਧ ਦਿੰਦੀ ਹੈ ਬਾਈ ਇਹ ਇਹਦੀ ਐਵਰੇਜ ਆ ਸਾਲ ਦੀ ਮੰਨ ਕੇ ਚੱਲ 280 ਅੰਡਿਆਂ ਦੀ ਐਵਰੇਜ ਆ ਬਈ ਤੁਸੀਂ ਕਹਿੰਦੇ ਹੋ ਵੀ 280 ਅੰਡੇ ਜਿਹੜੇ ਆ ਸਾਲ 'ਚ RIR ਮੁਰਗੀਆਂ ਦੇ ਦਿੰਦੀਆਂ ਪਰ ਜਿਹੜੇ ਆਮ ਪਿੰਡਾਂ ਵਾਲੇ ਬੰਦੇ ਰੱਖਦੇ ਇਹੋ ਜਿਹੇ ਕਲਰ ਦੀਆਂ ਉਹ ਕਹਿੰਦੇ ਸਾਡੀਆਂ ਤਾਂ ਨਹੀਂ ਦਿੰਦੀਆਂ ਬਈ ਕਲਰ ਦਾ ਵੀ ਮਤਲਬ ਇਹ ਆ ਨਾ ਵੀ ਮੰਨ ਕੇ ਚੱਲੋ ਜਿਵੇਂ FFG ਆ ਗਿਆ ਉਹਦੇ 'ਚ ਵੀ ਲਾਲ ਕਲਰ ਤਾਂ ਆਉਂਦਾ ਹੀ ਆ ਓਕੇ ਕਲਰ ਉਹ ਅਗਲਾ ਦੇ ਦਿੰਦਾ ਕਹਿ ਸੁਰਖੇ ਦਿੰਦਾ ਪਰ ਉਹ ਬਰੀਡ ਹੁੰਦੀ ਨਹੀਂ ਜੀ ਕੁਆਲਿਟੀ ਤਾਂ ਬਈ ਕੁਆਲਿਟੀ ਹੈ ਕੁਆਲਿਟੀ ਨਹੀਂ ਆਪਦੇ ਹਿਸਾਬ ਨਾਲ ਹੀ ਆਂਡਾ ਦੇਣਾ ਓਕੇ ਬਈ ਹੁਣ ਕਿੰਨੀਆਂ ਮੁਰਗੀਆਂ ਆ ਤੁਹਾਡੇ ਕੋਲੇ ਆਪਣੇ ਤੋਂ ਜਿੰਨੀ ਮਰਜ਼ੀ ਮੰਨ ਕੇ ਚੱਲੋ ਉਹ ਵੀ ਕੁਆਂਟੀਟੀ ਦੇ ਵਿੱਚ ਲੈ ਸਕਦੇ ਹੋ ਤੁਸੀਂ ਹਾਂ ਕਿਹੜੀ ਕਿਹੜੀ ਨਸਲ ਆ ਮੁਰਗੀਆਂ ਦੀ RIR ਵੀ ਮਿਲ ਜਾਂਦੀ ਹੈ ਬਾਈ FFG ਮਿਲ ਜਾਂਦੀ ਆ ਬਲੈਕ ਆਸਟ੍ਰੇਲੋਪ ਹੋ ਗਈ ਕੜਕਨਾਥ ਅੱਛਾ ਵੀ ਜਿੰਨੀਆਂ ਅੰਡੇ ਦੇਣ ਵਾਲੀਆਂ ਜਾਂ ਮੀਟ ਵੱਧ ਗੇਨ ਕਰਨ ਵਾਲੀਆਂ ਸਾਰੀਆਂ ਹੀ ਆ ਸਾਰੀਆਂ ਬਰੀਡ ਬਾਈ ਰੇਟ ਕੀ ਚੱਲਦਾ ਹੁਣ ਮਾਰਕੀਟ 'ਚ ਇਹਨਾਂ ਦਾ ਰੇਟ ਵੀਰੇ ਮੰਨ ਕੇ ਚਲੋ ਕੁਆਲਿਟੀ ਦੇ ਹਿਸਾਬ ਨਾਲ ਤੇ ਵਜਨ ਦੇ ਹਿਸਾਬ ਨਾਲ ਅਲੱਗ-ਅਲੱਗ ਰੇਟ ਆ ਸਾਰੇ ਅੱਛਾ ਹਾਂਜੀ ਮੰਨ ਲਓ ਕਿਸੇ ਨੇ ਇੱਕ ਦਿਨ ਦਾ ਬੱਚਾ ਲੈਣਾ ਤਾਂ ਮਿਲ ਜੂ ਹਾਂ ਇੱਕ ਦਿਨ ਤੋਂ ਲੈ ਕੇ ਬਾਈ ਉਦੋਂ ਉੱਪਰ ਜਿੰਨੇ ਮਰਜ਼ੀ ਤੱਕ ਦਾ ਲੈ ਸਕਦੇ ਆਂਡੇ ਦੇਣ ਵਾਲੀਆਂ ਤੱਕ ਮਿਲ ਜੂ ਆਂਡੇ ਦੇਣ ਤੱਕ ਲੈ ਠੀਕ ਹੈ ਠੀਕ ਹੈ ਤੇ ਬਾਈ ਆ ਬੱਤਕਾਂ ਦੀਆਂ ਵੀ ਕਾਫੀ ਦੇਖੀ ਜਾਂਦੇ ਆ ਬਰੇਟੀਆਂ ਜੀਆਂ ਫਿਰਦੀਆਂ ਆ ਹਾਂ ਬੱਤਕਾਂ ਇਹ ਬਾਈ ਮੰਨ ਕੇ ਚੱਲੋ ਵੀ ਪੂਰੀ ਸਾਇਲੈਂਟ ਬੱਤਕ ਹੈ ਇਹ ਸਾਇਲੈਂਟ ਹਾਂ ਸਾਇਲੈਂਟ ਇਹਦਾ ਨਾਮ ਸਾਇਲੈਂਟ ਹੈ ਨਾ ਹੈ ਤਾਂ ਇਹ ਮਸਕੋਬੀ ਬਾਈ ਅੱਛਾ ਵੈਸੇ ਇਹ ਸਾਇਲੈਂਟ ਹੈ ਵੀ ਨਾ ਤਾਂ ਇਹ ਰੌਲਾ ਪਾਵੇ ਨਾ ਇਹ ਗੰਦ ਪਾਵੇ ਅੱਛਾ ਦੂਜੀਆਂ ਬੱਤਕਾਂ ਹੁੰਦੀਆਂ ਉਹ ਜਿਹੜਾ ਗੰਦ ਵੱਧ ਪਾਉਂਦੀਆਂ ਉਹਨਾਂ ਦੀ ਮੁਸ਼ਕ ਜ਼ਿਆਦੀ ਆਉਂਦੀ ਹੈ ਓਕੇ ਇਹਨਾਂ ਦੀ ਇੱਕ ਤਾਂ ਮੁਸ਼ਕ ਨਹੀਂ ਆਉਂਦੀ ਬਿਲਕੁਲ ਵੀ ਇਹ ਕਿਸੇ ਬੱਠਲ ਬੁੱਠਲ ਜੀ ਸਾਰ ਲੈਂਦੀਆਂ ਪਾਣੀ ਦਾ ਵੀ ਪਾਣੀ ਦੀ ਵੀ ਬਾਲੀ ਇਹਨਾਂ ਨੂੰ ਕੋਈ ਲੋੜ ਨਹੀਂ ਅੱਛਾ ਵੀ ਵੱਡਾ ਤਲਾਬ ਬਣਾਉਣ ਦੀ ਲੋੜ ਵੱਡਾ ਤਲਾਬ ਬਣਾਉਣ ਦੀ ਲੋੜ ਨਹੀਂ ਪੈਂਦੀ ਬਾਈ ਹੋਰ ਕਿਹੜੀਆਂ ਕਿਹੜੀਆਂ ਮਸਕੂਬੀ ਤੋਂ ਬਿਨਾ ਵੈਰਾਈਟੀਆਂ ਆਪਣੇ ਕੋਲ ਇਹਨਾਂ ਦੀ ਮਸਕੂਬੀ ਤੋਂ ਬਿਨਾ ਵੀ ਇੰਡੀਅਨ ਰਨਰ ਆ ਜਿਵੇਂ ਈਤੇ ਆ ਜਾਂਦੇ ਆ ਉਹਨੂੰ ਖਾਕੀ ਜੈਂਬਲ ਵੀ ਬੋਲ ਦਿੰਦੇ ਆ ਤੇ ਰਾਜ ਹੰਸ ਬਾਈ ਅੱਛਾ ਰਾਜ ਹੰਸ ਵੀ ਮੰਨ ਲਓ ਵੀ ਜਿਹੜੀਆਂ ਵੈਰਾਈਟੀਆਂ 3-4 ਵੈਰਾਈਟੀਆਂ ਹੈਗੀਆਂ ਇਹਦੀਆਂ ਹਾਂ 3-4 ਵੈਰਾਈਟੀਆਂ ਕੀ ਡਿਮਾਂਡ ਪ੍ਰਾਈਸ ਆ ਬਾਈ ਪੂਰਾ ਫੁੱਲ ਕੁਆਲਿਟੀ ਵਾਲੇ ਜੋੜੇ ਦਾ ਇਹਨਾਂ ਮੰਨ ਕੇ ਚੱਲੋ ਵੀਰੇ ਚੱਲੀ ਜਾਂਦਾ ਮਾਰਕੀਟ ਰੇਟ 6500 ਰੁਪਏ 7000 ਬਰੀਡਿੰਗ ਪੇਅਰ ਬਰੀਡਿੰਗ ਪੇਅਰ ਜਿਹੜਾ ਵੱਡਾ ਹੈ ਜਿਵੇਂ ਜਿਵੇਂ ਜੇ ਉਮਰ ਛੋਟੀ ਹੈ ਤਾਂ ਉਹ ਛੋਟੀ ਹੁੰਦਾ ਰੇਟ ਘਟੀ ਜਾਂਦਾ ਬਾਈ ਠੀਕ ਬਾਈ ਆਂਡੇ ਦਿੰਦੀਆਂ ਇਹ ਹਾਂ ਆਂਡੇ ਦਿੰਦੀਆਂ ਸਾਰੇ ਬਰੀਡਿੰਗ ਪੇਅਰ ਆਂਡੇ ਵੀ ਦਿੰਦੀਆਂ ਤੇ ਮੰਨ ਲਓ ਵੀ ਤੁਸੀਂ ਦੱਸਿਆ ਵੀ ਇੱਕ ਛੋਟਾ ਜਿਹਾ ਟੋਆ ਬਣਾ ਲਓ ਵੀ ਉਹ ਚ ਟਾਈਮ ਪਾਸ ਹਾਂ ਛੋਟਾ ਜਿਹਾ ਟੋਆ ਵੀ ਬਣਾਉਣ ਦੀ ਲੋੜ ਨਹੀਂ ਬਾਈ ਬੱਠਲ ਚ ਸਾਰ ਲੈਂਦੀਆਂ ਅੱਛਾ ਇਹ ਬੱਠਲ ਚ ਹੀ ਸਾਰ ਲੈਂਦੀਆਂ ਬੱਠਲ ਚ ਹੀ ਸਾਰ ਲੈਂਦੀਆਂ ਉਸ ਤੋਂ ਬਾਅਦ ਬਾਈ ਆ ਅੱਗੇ ਵਾਲਾ ਇਹ ਚਕੋਰਾਂ ਬਾਈ ਚਕੋਰਾਂ ਜਿਹਨੂੰ ਕਹਿੰਦੇ ਚੁਰਚਰੇ ਹਾਂਜੀ ਚੁਰਚਰੇ ਇਹਨੂੰ ਬਾਈ ਗਿੰਨੀ ਫਲ ਵੀ ਕਹਿੰਦੇ ਗਿੰਨੀ ਫਲ ਵੀ ਕਹਿ ਦਿੰਦੇ ਆ ਜੀ ਅੰਗਰੇਜ਼ੀ ਚ ਨਾਂ ਹੈ ਕਿ ਨਸਲ ਦਾ ਫਰਕ ਹੈ ਅੰਗਰੇਜ਼ੀ ਚ ਨਾਂ ਜੀ ਇਹਦਾ
ਅੱਛਾ ਨਸਲ ਦਾ ਫਰਕ ਨਹੀਂਗਾ ਅੱਛਾ ਨਸਲ ਦਾ ਫਰਕ ਨਹੀਂਗਾ ਇਹਦਾ ਬਈ ਇਹਦੇ ਕੀ ਫਾਇਦੇ ਆ ਇਹਦਾ ਫਾਇਦਾ ਇਹਨਾਂ ਦੀ ਵੀ ਬੜੀ ਚੜਾਈ ਅੱਜ ਕੱਲ ਹਾਂ ਚਕੋਰਾਂ ਦੇ ਕਹਿੰਦੇ ਕਿੰਨੀਆਂ ਵੈਰਾਈਟੀਆਂ ਕਿੰਨੇ ਕਲਰ ਆ ਤੁਹਾਡੇ ਕੋਲੇ ਇਹਨੇ ਤਿੰਨ ਕਲਰ ਆ ਬਾਈ ਤਿੰਨ ਕਲਰ ਹਾਂ ਤਿੰਨ ਕਲਰ ਆ ਕਿਹੜੇ ਕਿਹੜੇ ਇੱਕ ਵਾਈਟ ਆ ਬਾਈ ਇੱਕ ਮੰਨ ਕੇ ਚਲੋ ਗ੍ਰੇ ਆ ਤੇ ਬਲੈਕ ਆ ਓਕੇ ਹਾਂਜੀ ਤਿੰਨ ਕਲਰਾਂ ਚ ਮਿਲ ਜਾਣਗੇ ਬਈ ਇਹਦਾ ਇਹਦਾ ਕੀ ਫਾਇਦਾ ਘਰੇ ਰੱਖਣ ਦਾ ਇਹਦਾ ਫਾਇਦਾ ਤਾਂ ਬਈ ਇਹ ਮੰਨ ਕੇ ਚਲੋ ਵੀ ਜਿੰਨੇ ਇਹ ਘਰੇ ਰੱਖ ਲਈਆਂ ਉਹਨੂੰ ਕੁੱਤਾ ਰੱਖਣ ਦੀ ਲੋੜ ਨਹੀਂਗੀ ਅੱਛਾ ਇੱਕ ਤਾਂ ਫਾਇਦਾ ਇਹ ਹੋਇਆ ਕੁੱਤਾ ਰੱਖਣ ਦੀ ਲੋੜ ਨਹੀਂ ਕੁੱਤਾ ਰੱਖਣ ਦੀ ਲੋੜ ਨਹੀਂ ਬਈ ਜੇ ਕੋਈ ਉੱਪਰਾ ਬੰਦਾ ਹੁੰਦਾ ਉਹ ਵੀ ਇਹਨੇ ਦੱਸ ਦੇਣਾ ਜੇ ਉੱਪਰਾ ਕੁੱਤਾ ਬਿੱਲਾ ਹੁੰਦਾ ਇਹਨੇ ਉਹ ਵੀ ਦੱਸ ਦੇਣਾ ਸੱਪ ਨੂੰ ਮੰਨੇ ਸੱਪ ਹੋ ਗਿਆ ਕਿਰਲੀ ਹੋ ਗਈ ਚੂਹਾ ਉਹਨੂੰ ਇਹ ਦਵਾ ਲਈਗੀ ਓਕੇ ਬਰਾ ਆਵਾਰਾ ਕੁੱਤਾ ਬਿੱਲਾ ਹੋ ਗਿਆ ਉਹਨੂੰ ਵੀ ਇਹ ਦਵਾ ਲਈ ਇਹ ਮੰਨ ਲਓ ਵੀ ਕੁੱਤੇ ਤੋਂ ਲੈ ਕੇ ਬਿੱਲੀ ਤੱਕ ਸਾਰੇ ਕੰਮ ਕਰਦੀ ਸਾਰੇ ਕੰਮ ਕਰਦੀ ਹੈ ਬਈ ਇਹ ਤੇ ਆਂਡੇ ਵੀ ਦੇਊਗੀ ਹਾਂ ਆਂਡੇ ਵੀ ਦੇਊਗੀ ਆਂਡਾ ਵੀ ਇਹਦਾ ਪੂਰਾ ਗੁਣਾਕਾਰੀ ਹੈ ਤੇ ਮੀਟ ਵੀ ਬਈ ਟੇਸਟੀ ਹੈ ਇਹਦਾ ਪੂਰਾ ਅੱਛਾ ਬਈ ਇੱਕ ਨਾ ਆਮ ਟੋਕਰਿਆਂ ਵਾਲੇ ਵੇਚਦੇ ਫਿਰਦੇ ਹੁੰਦੇ ਆ ਨਿੱਕੇ ਨਿੱਕੇ ਜਿਹੇ ਹੁੰਦੇ ਉਹਨਾਂ ਕੋਲੇ ਉਹ ਬਈ ਉਹਨਾਂ ਨਾਲ ਇਹਦਾ ਕੀ ਫਰਕ ਹੈ ਉਹਨਾਂ ਨਾਲ ਬਈ ਇਹ ਫਰਕ ਹੈ ਵੀ ਇਹਨਾਂ ਦੀ ਵੈਕਸੀਨ ਬੁਕਸ ਨਾ ਆਪਣੇ ਪ੍ਰੋਪਰ ਹੋਈ ਹੋਈ ਹੈ ਫੀਡ ਵਗੈਰਾ ਵਧੀਆ ਲੱਗੀ ਹੋਈ ਹੈ ਤਾਂ ਕਰਕੇ ਜਾਨਵਰ ਫੁੱਲ ਐਕਟਿਵ ਆ ਚੰਗਾ ਉਹਨਾਂ ਦੇ ਬਈ ਇੱਕ ਤਾਂ ਵੈਕਸੀਨ ਨਹੀਂ ਲੱਗੀ ਹੁੰਦੀ ਮਾਲ ਦੀ ਤਾਂ ਕਰਕੇ ਉਹ ਮਾਲ ਮੀਗਣੀ ਚ ਆਇਆ ਹੁੰਦਾ ਉਹਦੇ ਕਰਕੇ ਥੋੜਾ ਜਿਹਾ ਵੀਕ ਹੁੰਦਾ ਅਗਲੇ ਕੋਲ ਜੇ ਕੋਈ ਮੰਨ ਕੇ ਚੱਲ ਉਹਨਾਂ ਤੋਂ ਮਾਲ ਲੈਂਦਾ ਉਹ ਡੈਡ ਹੋ ਜਾਂਦਾ ਛੇਤੀ ਛੇਤੀ ਮਰ ਜਾਂਦਾ ਹਾਂ ਛੇਤੀ ਮਰ ਜਾਂਦਾ ਠੀਕ ਹੈ ਤੇ ਬਈ ਇਹਨੂੰ ਖੁੱਡਾ ਖੁੱਡਾ ਬਣਾਉਣ ਦੀ ਵੀ ਲੋੜ ਨਹੀਂ ਪੈਂਦੀ ਖੁੱਡਾ ਬਣਾਉਣ ਦੀ ਬਈ ਕੋਈ ਲੋੜ ਨਹੀਂ ਇਹਨਾਂ ਨੂੰ ਜੇ ਮੰਨ ਕੇ ਚੱਲ ਕਿਸੇ ਨੇ 2-4 ਪੀਸ ਰੱਖਣੇ ਆ ਘਰੇ ਵੈਸੇ ਹਵੇਲੀ ਦੇ ਵਿੱਚ ਜਿਵੇਂ ਟੰਬਾ ਗੱਡ ਕੇ ਉੱਤੇ ਟੋਕਰਾ ਬੰਨ ਸਕਦਾ ਹੈ ਜਾਂ ਦਰਖਤ ਦੇ ਟੋਕਰਾ ਲਾ ਸਕਦਾ ਠੀਕ ਹੈ ਹਾਂ ਇਹ ਵਧੀਆ ਕੰਮ ਸਾਰ ਜਾਂਦੇ ਕੰਮ ਸਾਰਾ ਸਾਰਦੀਆਂ ਬਈ ਵਧੀਆ ਇਹ ਉਮਰ ਕਿੰਨੀ ਹੁੰਦੀ ਆ ਬਈ ਇਹਨਾਂ ਦੀ ਉਮਰ ਤਾਂ ਬਈ ਆਪਦੇ ਤੇ ਡਿਪੈਂਡ ਹੈ ਆਪਦੀ ਖੁਰਾਕ ਤੇ ਡਿਪੈਂਡ ਹੈ ਜੇ ਉਹੋ ਜੀ ਤੁਹਾਡੀ ਖੁਰਾਕ ਹੋਊਗੀ ਉਹੋ ਜੀ ਬਈ ਉਮਰ ਹੋਊਗੀ ਅੱਛਾ ਟਾਈਮ ਸਿਰ ਟ੍ਰੀਟਮੈਂਟ ਮਿਲੀ ਗਿਆ ਇਹਨਾਂ ਨੂੰ ਕੁਝ ਨਹੀਂ ਹੁੰਦਾ ਬਈ ਇਹ ਕਿੰਨੇ ਅੰਡੇ ਦਿੰਦੀ ਆ ਬਈ ਸਾਲ ਦੇ ਤੁਹਾਡੇ ਤਾਂ ਕੱਢੇ ਹੋਣਗੇ ਤਾਤਾ ਪੈਂਦਾ ਹੈਗਾ ਬਈ 150 ਅੰਡੇ ਦੀ ਐਵਰੇਜ ਸਾਲ 150 ਅੰਡੇ ਦੀ ਐਵਰੇਜ ਆ ਬਈ ਕਦੋਂ ਸ਼ੁਰੂ ਕਰ ਲਿਆ ਫਿਰ ਇਹ ਫਾਰਮ ਸਾਰਾ ਫਾਰਮ ਹੋ ਗਏ ਬਈ ਆਪਣੇ 4 ਕੁ ਸਾਲ ਸ਼ੁਰੂ 4 ਸਾਲ ਹੋ ਗਏ ਸ਼ੁਰੂ ਤੇ ਬਈ ਚੰਗੇ ਭਲੇ ਬਾਗ ਲੱਗੇ ਸੀਗੇ ਖਰਚਾ ਰੁੜਿਆ ਜਾਂਦਾ ਇਹਦੇ ਚੋਂ ਬਚਦਾ ਵੀ ਆ ਕੁਛ ਕੇ ਬਸ ਇੱਕ ਟੋਲ ਟਪੱਲਾ ਜਿਹਾ ਹੀ ਆ ਵੀ ਆਂਡੇ ਖਾ ਲੇ ਮੀਟ ਖਾ ਲਿਆ ਜੇ ਕੋਈ ਆ ਗਿਆ ਤਾਂ ਮਾੜਾ ਮੋਟਾ ਦੇਤਾ ਨਹੀਂ ਬਚਦਾ ਬਈ ਆ ਤੁਹਾਡੇ ਸਾਹਮਣੇ ਆ ਜਿਹੜਾ ਸ਼ੈੱਡ ਪਾਇਆ ਇਹ ਵੀ ਇਸੇ ਦੀ ਕਮਾਈ ਚ ਪਾਇਆ ਇੱਕ ਆਪਣਾ ਹਬੋਰ ਫਾਰਮ ਹੈ ਅੱਛਾ ਹਬੋਰ ਹਾਂ ਉਹ ਵੀ ਇਸੇ ਦੀ ਕਮਾਈ ਚ ਕਰਿਆ ਉੱਥੇ ਵੀ ਖੜਾ ਇੱਕ ਆਪਾਂ ਕੱਲ ਬਈ ਨਵਾਂ ਫਾਰਮ ਲਿਆ ਅੱਛਾ ਸਰਸਾ ਰੋਡ ਤੇ ਠੀਕ ਹੈ ਵੱਡੇ ਹਾਈਵੇ ਤੇ ਤੇ ਹੁਣ ਵੀਡੀਓ ਤੋਂ ਬਾਅਦ ਪਾਰਟੀ ਉਹਦੀ ਹਾਂ ਉਹਦੀ ਪਾਰਟੀ ਵੀ ਜ਼ਰੂਰ ਬਈ ਠੀਕ ਹੈ ਤੇ ਬਈ ਕਿੰਨੇ ਕੁ ਜਾਨਵਰ ਮਿਲ ਜਾਂਦੇ ਆ ਮੰਨ ਲਓ ਵੀ ਕੁਕੜੀਆਂ ਕਿਸੇ ਨੇ ਲੈਣੀਆਂ ਚਕੋਰਾਂ ਲੈਣੀਆਂ ਬੱਤਕਾਂ ਲੈਣੀਆਂ ਜਾਂ ਹੋਰ ਕੀ ਕੁਛ ਰੱਖੀ ਬੈਠੇ ਹੋ ਬਰੀਡਾਂ ਆਪਣੇ ਕੋਲ ਸਾਰੀਆਂ ਜੀ ਜਿੰਨਾ ਜਿੰਨੇ ਮਾਲ ਲੈਣਾ ਉਹਨਾਂ ਹੀ ਮਿਲ ਜੂ ਉਹਨੂੰ ਅੱਛਾ ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ ਜਿੰਨੀ ਮਰਜ਼ੀ ਉਮਰ ਦਾ ਲੈ ਲਓ ਚਾਹੇ ਕੋਈ ਅੰਡੇ ਦੇਣ ਵਾਲਾ ਲੈ ਲਓ ਚਾਹੇ ਇੱਕ ਦਿਨ ਦਾ ਲੈ ਲਓ ਹਾਂ ਹਾਂ ਸਾਰਾ ਮਿਲ ਜਾਂਦਾ ਭਾਈ ਡਿਲੀਵਰੀ ਫਿਰ ਡਿਲੀਵਰੀ ਆਲ ਇੰਡੀਆ ਜੀ ਡਿਲੀਵਰੀ ਆਲ ਇੰਡੀਆ ਹਾਂ ਆਲ ਇੰਡੀਆ ਖੁੱਲੀ ਫੈਂਸੀ ਚ ਫਿਰ ਕਿਹੜੀ ਕਿਹੜੀ ਬਰੀਡ ਰੱਖੀ ਆ ਬਾਈ ਫੈਂਸੀ ਚ ਮਿਲ ਸਾਰੀਆਂ ਜਾਂਦੀਆਂ ਆਪਣੇ ਕੋਲ ਉਹ ਆਪਣਾ ਆਰਡਰ ਤੇ ਕੰਮ ਹੈ ਜੀ ਸਾਰਾ ਅੱਛਾ ਹਾਂ ਉਹ ਆਰਡਰ ਤੇ ਕੰਮ ਆਪਣਾ ਮਿਲ ਸਾਰੀਆਂ ਬਰੀਡਾਂ ਜਾਂਦੀਆਂ ਆਪਣੇ ਕੋਲ ਭਾਈ ਆ ਮੁਰਗੇ ਫਿਰਦੇ ਆ ਲੋਕ ਕਹਿੰਦੇ ਇਹਨਾਂ ਨੂੰ ਸੀਲ ਹੈ ਤੇ ਹੁੰਦੇ ਇਹ ਬਾਹਲੇ ਲੜਾਕੇ ਆ ਤੇ ਸੀਲ ਸਾਰੇ ਖੁੱਲੇ ਹੀ ਫਿਰਦੇ ਆ 8 ਕਿੱਲੇ ਬਾਗ ਲਾਇਆ ਘੁੰਮਦੇ ਫਿਰਦੇ ਆ ਇਹ ਤੇ ਕੁੱਤਾ ਬਿੱਲੀ ਨਹੀਂ ਬਾਹਰ ਲੈ ਕੇ ਜਾਂਦਾ ਨਹੀਂ ਬਾਹਰਲਾ ਨਹੀਂ ਲੈ ਕੇ ਜਾਂਦਾ ਬਈ ਆਪਣੇ ਆਪ ਦੇ ਕੁੱਤੇ ਹੈਗੇ ਜਿਵੇਂ ਜਰਮਨ ਹੋ ਗਿਆ ਹਸਕੀ ਪਮੇਰੀਅਨ ਹੋ ਗਿਆ ਕਲਚਰ ਗ੍ਰੇ ਹਾਉਂਡ ਇਹ ਆਪਾਂ ਰੱਖੇ ਹੋਏ ਆ ਜੀ ਇਹ ਫਿਰ ਰਾਖੀ ਨੂੰ ਰੱਖੇ ਆ ਵੀ ਸਿਕਿਉਰਿਟੀ ਲਾਈ ਇਹਨਾਂ ਦੀ ਹਾਂ ਇਹ ਨਾਲੇ ਤਾਂ ਬਈ ਸਿਕਿਉਰਿਟੀ ਦਾ ਕੰਮ ਕਰਦੇ ਆ ਨਾਲੇ ਇਹਨਾਂ ਦਾ ਆਪਾਂ ਬਰੀਡਿੰਗ ਕਰਵਾਈ ਦੀ ਆ ਬੱਚੇ ਸੇਲ ਕਰੀ ਦੀ ਇਹਨਾਂ ਦਾ ਬੱਚੇ ਵੀ ਸੇਲ ਹੋ ਜਾਂਦੇ ਆ ਬਈ ਕਿਹੜੇ ਕਿਹੜੇ ਬਰੀਡਾਂ ਦੇ ਬੱਚੇ ਮਿਲ ਜਾਂਦੇ ਹੈਗੇ ਬੱਚੇ ਆਪਣੇ ਤੋਂ ਜਰਮਨ ਦੇ ਲੈਬਰੇ ਹੋ ਗਿਆ ਹਸਕੀ ਪਮੇਰੀਅਨ ਕਲਚਰ ਤੇ ਇਹ ਸਾਰੀਆਂ ਬਰੀਡਾਂ ਆਪਣੇ ਤੋਂ ਮਿਲ ਜਾਂਦੀਆਂ ਅੱਜ ਕੱਲ ਦੇ ਸਮੇਂ ਚ ਬਈ ਡਿਮਾਂਡ ਕਿਹੜੀ ਨਸਲ ਦੀ ਜ਼ਿਆਦੇ ਹੈ ਡਿਮਾਂਡ ਤਾਂ ਐ ਬਈ ਜੇ ਮੰਨ ਕੇ ਚੱਲੋ ਵੀ ਜੇ ਕਿਸੇ ਨੇ ਰਾਖੀ ਵਾਸਤੇ ਰੱਖਣੇ ਆ ਸਭ ਤੋਂ ਬੈਸਟ ਤਾਂ ਜਰਮਨ ਹੋ ਗਿਆ ਜੀ ਤੇ ਗ੍ਰੇ ਹਾਉਂਡ ਹੋ ਗਏ ਇਹੋ ਜਿਹੇ ਲੈਬਰਾ ਹੋ ਗਿਆ ਇਹ ਸਭ ਤੋਂ ਬੈਸਟ ਹੈ ਜੀ ਸਭ ਤੋਂ ਬੈਸਟ ਹੈ ਇਹ ਸਭ ਤੋਂ ਬੈਸਟ ਤੇ ਆ ਬਈ ਆ ਵੀ ਦਿਖਾਓ ਤੁਹਾਡੇ ਆਹ ਕੁੱਕੜ ਜੇ ਕਿੱਧਰ ਰੱਖੀ ਬੈਠੇ ਹੋ ਇਹ ਬਈ ਆ ਫੈਂਸੀ ਜਾਨਵਰ ਰੱਖਣ ਦਾ ਨਾ ਮੈਨੂੰ ਵੀ ਬੜਾ ਸ਼ੌਂਕ ਹੈ ਤੇ ਆ ਜਿਹੜਾ ਮੁਰਗਾ ਹੈਗਾ ਇਹ ਕਿਹੜਾ ਹੈਗਾ ਇਹ ਫ੍ਰੈਲ ਬੈਕ ਹੈ ਜੀ ਫ੍ਰੀਜ਼ਲ ਬੋਲ ਦਿੰਦੇ ਇਹਨੂੰ ਓਹੋ ਹੋ ਹੋ ਇਹ ਹੈਗਾ ਫ੍ਰੈਲ ਬੈਕ ਹਾਂਜੀ ਠੀਕ ਹੈ ਇਹ ਵੀ ਅੰਡੇ ਦਿੰਦਾ ਬਈ ਨਹੀਂ ਇਹ ਤਾਂ ਮੁਰਗਾ ਜੀ ਆਏ ਕਿ ਅੰਡੇ ਦਿੰਦਾ ਅੱਛਾ ਮੁਰਗੀ ਦਿੰਦੀ ਹੈ ਮੁਰਗੀ ਦਿੰਦੀ ਹੈ ਠੀਕ ਹੈ ਇਹਦਾ ਫਿਰ ਬਈ ਕੀ ਜੋੜੇ ਦਾ ਕੀ ਪ੍ਰਾਈਸ ਹੈ ਇਹਦਾ ਚੱਲਦਾ ਵੀਰੇ ਮਾਰਕੀਟ ਰੇਟ ਮੰਨ ਕੇ 7508000 ਰੁਪਿਆ 7508000 ਹਾਂ ਚੰਗੀ ਚੰਗੀ ਕੁਆਲਿਟੀ ਦਾ ਚੰਗੀ ਜਿਹੜੀ ਟੌਪ ਹੈ ਤੇ ਹੁਣ ਬੱਚੇ ਵੀ ਮਿਲ ਜਾਂਦੇ ਆ ਬਈ ਹਾਂ ਬੱਚੇ ਉਹਦਾ ਫਿਰ ਭਾਣਾ ਮਿਲ ਜਾਣਗੇ ਬੱਚੇ ਭਾਅ ਚ ਮਿਲ ਜਾਂਦੇ ਪਰ ਉਹਦੇ ਚ ਰੀਜ਼ਨ ਇਹ ਆ ਵੀ 3 ਕੁ ਮਹੀਨੇ ਦਾ ਬੱਚਾ ਮਿਲੂਗਾ ਇਦੋਂ ਛੋਟਾ ਨਹੀਂ ਮਿਲਣਾ 3 ਮਹੀਨੇ ਦਾ ਬੱਚਾ ਮਿਲੂਗਾ 3 ਕੁ ਮਹੀਨੇ ਦਾ ਮਿਲੂਗਾ ਮਤਲਬ ਉਹ ਖਤਰੇ ਚੋਂ ਬਾਹਰ ਹੋ ਜਾਂਦਾ ਹਾਂ ਖਤਰੇ ਚੋਂ ਬਾਹਰ ਠੀਕ ਹੈ ਤੇ ਬਾਈ ਕਬੂਤਰ ਆਹ ਇੱਕ ਕਬੂਤਰ ਇੰਡੀਅਨ
ਫੈਂਟੇਲ ਹੈ ਬਈ ਆਪਣੇ ਕੋਲ। ਅੱਛਾ ਇਹ ਇੰਡੀਅਨ ਫੈਂਟੇਲ ਹੈ। ਇੰਡੀਅਨ ਫੈਂਟੇਲ ਹੈ ਜੀ। ਇਹ ਹੈਗੇ ਇੰਡੀਆਨਾ ਫੈਂਟੇਲ। ਹਾਂ ਆਮ ਜੇ ਬੰਦੇ ਬਈ ਇਹਨਾਂ ਨੂੰ ਲੱਕੇ ਕਹਿ ਦਿੰਦੇ ਆ। ਹਾਂ ਲੱਕੇ ਕਹਿ ਦਿੰਦੇ ਬਈ ਇਹਨਾਂ ਨੂੰ ਜਿਵੇਂ ਦੇਸੀ ਕੁਆਲਿਟੀ ਚ ਆ ਜਾਂਦੇ ਆ। ਇਹ ਥੋੜੀ ਜਿਹੀ ਚੰਗੀ ਕੁਆਲਿਟੀ ਚ। ਇਹ ਚੰਗੀ ਕੁਆਲਿਟੀ ਚ ਹੈ। ਇੰਡੀਅਨ ਫੈਂਟੇਲ ਆ ਜਾਂਦੇ ਆ ਬਈ। ਓਕੇ ਇਹ ਬਈ ਲੱਕੇ ਕਬੂਤਰਾਂ ਦੀਆਂ ਜਿਵੇਂ ਦੇਸੀ ਜੀ ਭਾਸ਼ਾ ਚ ਗੱਲ ਕਰਾਂ ਕਿੰਨੀਆਂ ਨਸਲਾਂ ਐ। ਇੱਕ ਉਧਰ ਵੀ ਰੱਖੀ ਬੈਠੇ ਹੋ, ਆਹ ਵੀ ਖੜੀਆਂ ਐ, ਇਹਦੇ ਚ ਵੀ ਪੰਗੇ ਐ। ਇਹਨਾਂ ਵਾਵਾ ਨਸਲਾਂ ਬਈ ਇਹਨਾਂ ਚ ਵੀ ਬਹੁਤ ਤਰ੍ਹਾਂ ਦੇ ਆ, ਜਿਵੇਂ ਇੰਡੀਅਨ ਫੈਂਟੇਲ ਆ ਗਏ, ਅਮਰੀਕਨ ਚ ਆ ਗਏ, ਮਿਕਸ ਆ ਗਏ, ਇਹੋ ਬਹੁਤ ਤਰ੍ਹਾਂ ਦੀਆਂ ਨਸਲਾਂ ਬਈ। ਬਹੁਤ ਤਰ੍ਹਾਂ ਦੀਆਂ ਨਸਲਾਂ ਇਹਨਾਂ ਦੀਆਂ ਤੇ ਬਈ ਆ ਆ ਕੁੱਕੜ ਇਹ ਸਿਵਾ ਪਾਣੀ ਘੱਟ ਕਰੀਏ ਦੀ ਨਹੀਂ ਨਹੀਂ ਰਹਿ ਗਿਆ। ਇਹ ਗੇਮ ਬੈਂਟਮ ਹੈ ਜੀ। ਅੱਛਾ ਗੇਮ ਬੈਂਟਮ ਹੈ ਇਹ। ਗੇਮ ਬੈਂਟਮ ਹੈ ਇਹ, ਖੇਡਣ ਵਾਲੀ ਹੈ। ਖੇਡਣ ਵਾਲੀ ਹੈ। ਇਹਨਾਂ 'ਚ ਬਈ ਕਿਹੜੇ ਕਿਹੜੇ ਕਲਰ ਮਿਲ ਜਾਂਦੇ ਆ? ਕਲਰ ਇਹਨਾਂ 'ਚ ਸਾਰੇ ਆ ਜਾਂਦੇ ਆ ਜੀ। ਹਾਂ ਮਲਟੀ ਕਲਰ ਹੀ ਮਿਲ ਜਾਂਦਾ ਇਹਦੇ 'ਚ, ਜਿਹੜਾ ਮਰਜ਼ੀ ਲੈ ਲਓ, ਜਿਹੜਾ ਮਰਜ਼ੀ। ਇਹ ਫਿਰ ਹੁਣ ਜੇ ਆਪਾਂ ਦੇਖੀਏ ਵੀ ਮੁਰਗਾ ਟੌਪ ਕੁਆਲਿਟੀ ਵਾਲਾ ਹੈ ਕਿ ਮੀਡੀਅਮ ਆ ਕਿ ਕਿਵੇਂ ਹੈ? ਟੌਪ ਕੁਆਲਿਟੀ 'ਚ ਬਈ ਜਮਾ। ਇਹ ਕਿੰਨੇ ਅੰਡੇ ਦੇ ਦਿੰਦੀ ਆ ਬਈ? ਜੇ ਕਿਤੇ ਹੁਣ ਮੇਰੇ ਵਰਗੇ ਬੰਦੇ ਨੇ ਬਰੀਡਿੰਗ ਕਰਾਉਣੀ ਆ, ਅੰਡੇ ਲੈ ਕੇ ਜਾਂਦਾ ਹੈ ਜਾਂ ਬੱਚੇ ਕਢਾਉਣੇ ਆ? ਇਹਨਾਂ ਦੀ ਤਾਂ 70-80 ਅੰਡੇ ਦੀ ਐਵਰੇਜ ਹੈ ਜੀ ਸਾਲ ਦੀ। ਸਾਲ ਦੀ? ਹਾਂ ਸਾਲ ਦੀ 70-80 ਅੰਡੇ ਦਿੰਦਾ ਵੀ। ਮੰਨ ਲਓ ਵੀ ਇੱਕ ਸ਼ੋ ਪੀਸ ਹੈ। ਸ਼ੋ ਪੀਸ ਹੀ ਹੈ ਜੀ ਇਹ ਤਾਂ ਬਸ। ਤੇ ਆ ਫਿਰ ਬਈ ਟੀਨਾ ਦੇ ਥੱਲੇ ਖੁੱਡੇ ਬਣਾਏ ਆ ਸਾਰੇ? ਹਾਂ ਇਹ ਖੁੱਡੇ ਬਈ। ਕਿੰਨੇ ਜਾਨਵਰ ਰਹਿੰਦੇ ਆ ਬਈ ਇਹਦੇ 'ਚ? ਜਾਨਵਰ 'ਚ ਹੈਗੇ 9-10 ਖੁੱਡੇ ਹੈ ਇਹਨਾਂ 'ਚ। ਅੱਛਾ ਅੱਡੋ ਅੱਡ ਰਹਿ ਜਾਂਦੇ, ਜਿਵੇਂ ਅੱਡੋ ਅੱਡ ਬਰੀਡ ਛੱਡਣੀ ਹੋਵੇ ਸਾਰੇ ਅੱਡੋ ਅੱਡ ਰਹਿ ਜਾਂਦੇ। ਠੀਕ ਹੈ ਠੀਕ ਹੈ। ਹਾਂ ਤੇ ਬਈ ਆ ਕਿਹੜੀ ਨਸਲ ਹੈ ਕਬੂਤਰਾਂ ਦੀ? ਇਹ ਅਮਰੀਕਨ ਆ ਜਾਂਦੇ ਜੀ, ਅਮਰੀਕਨ ਮਿਕਸ 'ਚ। ਅੱਛਾ ਅਮਰੀਕਨ ਮਿਕਸ ਹੈ ਇਹ? ਹਾਂ ਅਮਰੀਕਨ ਮਿਕਸ ਹੈ। ਦਿਖਾਓ ਬਈ ਕੱਢ ਕੇ ਇਹਨੂੰ। ਇਹਦੇ 'ਚ ਕਿਹੜੇ ਕਿਹੜੇ ਕਲਰ ਆ ਜਾਂਦੇ ਆ ਬਈ? ਇਹਦੇ 'ਚ ਵਾਈਟ ਵੀ ਆ ਜਾਂਦਾ ਜੀ। ਹਾਂ ਤੇ ਰੈੱਡ 'ਚ ਵੀ ਆ ਜਾਂਦੇ ਆ, ਡੱਬੇ ਵੀ ਆ ਜਾਂਦੇ ਆ। ਡੱਬੇ ਵੀ ਆ ਜਾਂਦੇ ਆ। ਇਹ ਵੀ ਬਰੀਡਿੰਗ ਪੇਅਰ ਆ ਬਈ? ਹਾਂ ਇਹ ਬਰੀਡਿੰਗ ਪੇਅਰ ਹੈ ਜੀ। ਆਹ ਕੀ ਚੀਜ਼ ਆ ਬਈ? ਇਹ ਬਟੇਰਾ ਬਈ। ਅੱਛਾ ਇਹ ਹੈ ਬਟੇਰਾ, ਜਿਹੜਾ ਕਹਿੰਦੇ ਹੁੰਦੇ ਸਿਆਣੇ ਵੀ ਫਲਾਣੇ ਦੇ ਤਾਂ ਪੈਰ ਥੱਲੇ ਬਟੇਰਾ ਆ ਗਿਆ। ਹਾਂ ਇਹ ਉਹ ਚੀਜ਼ ਹੈ ਜੀ। ਤੇ ਬਈ ਇੱਕ ਗੱਲ ਐ ਵੀ ਬਹੁਤ ਸੁਣਨ ਚ ਆਈ ਹੈ, ਕਹਿੰਦੇ ਵੀ ਜਿਹੜੀ ਇਹਨਾਂ ਦੀ ਬਰੀਡਿੰਗ ਕਰਨੀ ਆ ਨਾ, ਉਹ ਬਹੁਤ ਔਖੀ ਆ, ਹਰ ਇੱਕ ਬੰਦੇ ਦੇ ਬਸ ਦੀ ਗੱਲ ਨਹੀਂ। ਕਿੰਨਾ ਕੁ ਸੱਚ ਹੈ ਇਹਦੇ 'ਚ? ਬਰੀਡਿੰਗ ਪੂਰਾ ਸੱਚ ਹੀ ਹੈ ਜੀ। ਬਰੀਡਿੰਗ ਕਰਨੀ ਤਾਂ ਬਹੁਤ ਔਖੀ ਹੈ ਇਹਦੀ। ਹਾਂ ਬਰੀਡਿੰਗ ਤਾਂ ਪੂਰੀ ਔਖੀ ਹੈ ਇਹਦੀ, ਤੇ ਉਸ ਤੋਂ ਬਾਅਦ ਇਹਨੂੰ 10 ਕੁ ਦਿਨਾਂ ਦੇ ਔਖਾ, ਉਸ ਤੋਂ ਬਾਅਦ ਕੋਈ ਮਸਲਾ ਨਹੀਂਗਾ। ਉਸ ਤੋਂ ਬਾਅਦ ਕੋਈ ਮਸਲਾ? ਉਸ ਤੋਂ ਬਾਅਦ ਕੋਈ ਮਸਲਾ ਨਹੀਂ, ਉਸ ਤੋਂ ਬਾਅਦ ਜਿਵੇਂ ਮਰਜ਼ੀ ਫਿਰਦਾ ਰਹਿਣ ਦਿਓ, ਫਿਰ ਕੋਈ ਚੱਕਰ ਨਹੀਂਗਾ। ਇਹਦੇ 'ਚ ਬਈ ਕਲਰ ਕਿਹੜੇ ਕਿਹੜੇ ਆਉਂਦੇ ਆ? ਕਲਰ ਇਹਦੇ 'ਚ ਜਿਵੇਂ ਵਾਈਟ ਆ ਗਿਆ ਜੀ, ਤੇ ਬਰਾਊਨ ਆ ਗਿਆ। ਵਾਈਟ ਤੇ ਬਰਾਊਨ ਆ ਗਿਆ? ਵਾਈਟ ਤੇ ਬਰਾਊਨ ਆ ਗਿਆ। ਤੇ ਬਾਕੀ ਇਹ ਖੇਤੀ ਵੀ ਸੌਖੀ ਹੈ। ਅੱਛਾ 50 ਦਿਨਾਂ 'ਚ ਆਂਡਾ ਚੱਲ ਪੈਂਦਾ? ਅੱਛਾ 50 ਦਿਨਾਂ 'ਚ ਇਹ ਆਂਡਾ ਦੇਣ ਲੱਗ ਜਾਂਦੇ ਆ? 50 ਦਿਨਾਂ 'ਚ ਆਂਡਾ ਚੱਲ ਪੈਂਦੇ ਆ। ਓਕੇ ਜਿਹੜੇ ਬੰਦੇ ਬਈ ਇਹਨੂੰ ਖਰੀਦਦੇ ਹੈਗੇ, ਉਹ ਫਿਰ ਇਹਦਾ ਕੀ ਕਰਦੇ ਆ? ਅੰਡੇ ਖਾਂਦੇ ਆ ਕਿ ਮੀਟ ਖਾਂਦੇ ਆ ਕਿ ਸ਼ੌਂਕ ਨੂੰ ਰੱਖਦੇ ਆ? ਮੀਟ ਵਾਸਤੇ ਜੀ। ਕੋਈ ਸ਼ੌਂਕ ਨੂੰ ਰੱਖਦਾ, ਕੋਈ ਮੀਟ ਵਾਸਤੇ ਰੱਖਦਾ ਇਹਨੂੰ। ਓਕੇ ਕੰਮ ਦੋਵੇਂ ਆਉਂਦੇ ਆ। ਆਂਡਾ ਵੀ ਇਹਦਾ ਬਹੁਤ ਗੁਣਾਕਾਰੀ ਆ, ਜਿਵੇਂ ਕਿਸੇ ਨੇ ਵਾਲ ਵੂਲ ਚਿੱਟੇ ਹੁੰਦੇ ਆ ਜੀ, ਜਿਵੇਂ ਮੇਰੀ ਦਾੜੀ ਹੋਈ ਪਈ ਆ, ਤੁਹਾਡੀ ਦਾੜੀ ਹੋਈ ਪਈ ਆ, ਐਵੇਂ ਆਂਡੇ ਲਾ ਲਏ, ਸਿਰ ਚ ਲਾ ਲਏ, ਜਿਵੇਂ ਵਾਲ ਕਿਸੇ ਦੇ ਖਰੜੇ ਜੇ ਹੋ ਗਏ ਜੀ, ਉਹ ਲਾ ਲਏ ਆਂਡੇ, ਉਹ ਜਮਾ ਮੁਲਾਇਮ ਹੋ ਜਾਂਦੇ ਆ ਵਾਲ, ਜਿਵੇਂ ਅੱਜ ਕੱਲ ਦੇ ਮੁੰਡੇ ਸਟਾਈਲ ਜਾ ਬਣਾਉਂਦੇ ਆ, ਸਟਾਈਲ ਖੜਾ ਜੇ ਕਰਨੇ ਆ ਤਾਂ ਫਿਰ ਆਂਡੇ ਉਂਡੇ ਦੇ ਕਰਦੇ ਆ ਫਾਇਦਾ। ਹਾਂ ਕਰਦੇ ਜੀ ਫਾਇਦਾ। ਠੀਕ ਹੈ। ਤੇ ਬਈ ਆ ਸੀਲ? ਇਹ ਸੀਲ ਹੈ ਜੀ ਆਪਣੇ ਕੋਲ, ਆ ਜਾਵਾ ਪੱਠਾ। ਹਾਂ ਹਾਂ ਬਹੁਤ ਚੰਗੀ ਕੁਆਲਿਟੀ ਦਾ ਪੱਠਾ ਜੀ। ਹਾਂਜੀ ਇਹ ਵਾਲਾ ਬਈ, ਇਹ ਵੀ ਚੰਗਾ ਪੱਠਾ ਜੀ ਪੂਰਾ। ਤੇ ਆਪਣੇ ਮੰਨ ਕੇ ਚਲੋ ਵੀਕੇ ਹੋਏ ਆ ਦੋਵੇਂ ਮੁਰਗੇ। ਅੱਛਾ ਇਹ ਦੋਨੇ ਮੁਰਗੇ ਜਿਹੜੇ ਇਹ ਸੇਲ ਹੋ ਗਏ? ਸੇਲ ਹੋ ਗਏ ਜੀ। ਇਹ ਵਾਲੇ ਬਈ, ਇਹ ਵਾਲੀ ਕੁਆਲਿਟੀ ਦੇ ਮੁਰਗੇ ਡੀ ਉਮਰ ਦੇ ਮਿਲ ਜਾਣਗੇ ਏਡੇ ਸਾਈਜ਼ ਦੇ? ਹਾਂ ਮਿਲ ਜਾਂਦੇ, ਸਾਰੇ ਮਿਲ ਜਾਣਗੇ ਜੀ ਆਪਣੇ ਤੋਂ, ਇੱਕ ਦਿਨ ਤੋਂ ਲੈ ਕੇ ਵੱਡਾ ਜਿੰਨਾ ਮਰਜ਼ੀ ਲੈ ਲਓ ਮੁਰਗਾ ਆਪਣੇ ਤੋਂ ਮਿਲ ਜੂਗਾ। ਅੱਛਾ ਸਾਰੇ ਮਿਲ ਜਾਂਦੇ? ਹਾਂ ਸਾਰੇ ਮਿਲ ਜਾਂਦੇ। ਠੀਕ ਹੈ। ਤੇ ਬਈ ਆ ਕਲੀ ਜੀ ਕਿਵੇਂ ਪਾਈ ਹੋਈ ਹੈ ਵਿੱਚ ਵਿੱਚ? ਕਲੀ ਤਾਂ ਇਹ ਤਾਂ ਕਰਕੇ ਪਾਉਣੇ ਜੀ ਆਪਾਂ, ਹਫ਼ਤੇ ਕੁ ਬਾਅਦ ਕਲੀ ਪਾ ਦਿੰਨੇ ਆ ਜੀ, ਮੰਨ ਕੇ ਚਲੋ ਬਿਮਾਰੀ ਨਹੀਂ ਆਉਂਦੀ ਕੋਈ। ਅੱਛਾ ਜਿਹੜਾ ਕਟਾਣੂ ਵਾਇਰਸ ਹੁੰਦਾ ਉਹ ਸਾਰਾ ਮਰ ਜਾਂਦਾ, ਉਹ ਸਾਰਾ ਖਤਮ ਹੋ ਜਾਂਦਾ? ਸਾਰਾ ਖਤਮ ਹੋ ਜਾਂਦਾ ਇਹਨਾਂ ਦਾ। ਬਈ ਖੁੱਡਾ ਕਿਵੇਂ ਬਣਾਇਆ? ਕੈ ਬਈ ਕੈਦ ਹੈ ਇਹ, ਜਿਹੜਾ ਇਧਰਲਾ ਇਧਰਲਾ ਪੋਰਸ਼ਨ ਹੈਗਾ। ਹਾਂਜੀ। ਤੇ ਕਿੰਨੇ ਜਾਨਵਰ ਰੱਖੇ ਜਾ ਸਕਦੇ ਇਹਦੇ 'ਚ? ਇਹਦੇ 'ਚ ਖਰਚਾ ਆ ਗਿਆ ਇਹਦੇ ਤੇ? ਇਹਦੇ 'ਚ ਬਣੇ ਜੀ ਇਹ 7 ਪੀਸ ਇਧਰ ਇਧਰ ਵਾਲੇ। ਅੱਛਾ ਠੀਕ ਹੈ। ਤੇ ਥਲੜੇ ਹੈਗੇ ਆ ਜੀ ਇਹ 2.5x3 ਦੇ, 2.5x3 ਦਾ ਜਿਹੜਾ ਥਲੜਾ ਸਾਈਜ਼ ਹੈ। ਉਤਲਾ ਹੈਗਾ 3x3.5 ਦਾ ਜੀ। 3x3.5 ਦਾ? ਹਾਂ। ਉਹਦੇ 'ਚ ਟੋਟਲ ਕਿੰਨੇ ਕੁ ਜਾਨਵਰ ਫਿਰਦੇ ਇਹਦੇ 'ਚ? ਜਾਨਵਰ ਵਾਵਾ ਜੀ ਇਹਦੇ 'ਚ, ਸਾਰੇ ਅੱਡੋ ਅੱਡ ਤਾੜੇ ਹੋਏ ਆ, ਜਿਵੇਂ ਜੋੜਾ ਜੋੜਾ ਕਰਕੇ, ਜਿਵੇਂ ਬੱਚੇ ਕਢਾਉਣੇ ਆ, ਅੱਡੋ ਅੱਡ ਸਾਰੇ ਅੱਡੋ ਅੱਡ ਕਰਕੇ ਲੱਗ ਜਾਂਦੇ ਜੀ ਇਹਦੇ 'ਚ। ਬਈ ਫਿਰ ਇਹਨਾਂ ਨੂੰ ਵੀ ਛੱਡ ਦਿਓ ਬਾਗ 'ਚ ਸੀਲ ਮੁਰਗਿਆਂ ਵਾਂਗੂ? ਨਹੀਂ ਇਹਨਾਂ ਨੂੰ ਬਾਗ 'ਚ ਨਹੀਂ ਛੱਡਦੇ ਜੀ, ਇਹਨਾਂ ਨੂੰ ਮੰਨ ਕੇ ਚੱਲੋ ਇੱਥੇ ਤੇ ਛੱਡੀਦਾ, ਬਾਹਲੀ ਵਾਰ ਨਹੀਂ ਛੱਡੀਦਾ ਇਹਨਾਂ ਨੂੰ, ਨੇੜੇ ਨੇੜੇ ਛੱਡ। ਹਾਂ ਨੇੜੇ ਨੇੜੇ ਛੱਡੀਦਾ। ਠੀਕ ਹੈ ਜੀ ਬਾਈ। ਬਈ ਜਿਹੜੇ ਆਹ ਵਾਲੇ ਹੈਗੇ, ਹਾਂਜੀ ਕਬੂਤਰ, ਇਹ ਕਿਹੜੀ ਨਸਲ ਹੈ? ਇਹ ਲਾਹੌਰੀ ਸਰਾਜ ਹੈ ਜੀ। ਅੱਛਾ ਇਹ ਹੈਗੇ ਲਾਹੌਰ ਦੇ ਸਰਾਜ। ਇਹਨਾਂ 'ਚ ਕਲਰ ਕਿਹੜੇ ਕਿਹੜੇ ਆਉਂਦੇ ਆ ਬਾਈ? ਕਲਰ ਇਹਨਾਂ 'ਚ 3-4 ਆ ਜਾਂਦੇ, ਜਿਵੇਂ ਬਲੈਕ, ਰੈੱਡ, ਯੈਲੋ, ਗ੍ਰੇ, ਐ ਕਲਰ ਆ ਜਾਂਦੇ ਜੀ ਇਹਦੇ 'ਚ। ਅੱਛਾ
ਕਬੂਤਰ ਤਾਂ ਮੰਨ ਕੇ ਚਲੋ ਵੀ ਮੈਕਸੀਮਮ ਤਾਂ ਸਾਰੇ ਵਿਕੀ ਜਾਂਦੇ ਆ ਜੀ ਜੀ ਤੇ ਜਿਵੇਂ ਲੱਕੇ ਹੋ ਗਏ ਇਹ ਕੌੜੀਆਂ ਘਾੜੀਆਂ ਵਾਲੇ ਬੰਦੇ ਜ਼ਿਆਦਾ ਰੱਖਦੇ ਆ ਅੱਛਾ ਸਰਾਜੇ ਹੋ ਗਏ ਇਹ ਜ਼ਿਆਦਾ ਰੱਖਦੇ ਆ ਬੰਦੇ ਜੀ ਹਾਂ ਕਿੰਗ ਹਾਂ ਕਿੰਗ ਤਾਂ ਮੰਨ ਕੇ ਚਲੋ ਕਿੰਗ ਤਾਂ ਜਿਹਨੇ ਮਨ ਸੇਲ ਪੱਦਾ ਕੰਮ ਕਰਨਾ ਜੀ ਉਹ ਬੰਦਾ ਰੱਖਦਾ ਕਿੰਗ ਨੂੰ ਬਾਕੀ ਸ਼ੌਂਕ ਵਾਲੇ ਤਾਂ ਵਿੱਚ ਉਹਦੇ ਬੰਦੇ ਥੋੜੀ ਹੁੰਦੇ ਆ ਠੀਕ ਹੈ ਸ਼ੌਂਕ ਚ ਤਾਂ ਮੰਨ ਕੇ ਚਲੋ ਲੱਕੇ ਜਾਂ ਸਰਾਜੇ ਇਹ ਜ਼ਿਆਦਾ ਵੇਖਦੇ ਲੱਕੇ ਤੇ ਸਰਾਜੇ ਜਿਹੜੇ ਸ਼ੌਂਕ ਵਾਲੇ ਬੰਦੇ ਆ ਉਹ ਜ਼ਿਆਦਾ ਰੱਖਦੇ ਆ ਹਾਂ ਆਹ ਵਾਲਾ ਫਿਰ ਬਈ ਸੀਲ ਮੁਰਗਾ ਇਹ ਬੇਗਮ ਆ ਗਿਆ ਜੀ ਇਹ ਬੇਗਮ ਆ ਗਿਆ ਹਾਂ ਬੇਗਮ ਇਹ ਨਸਲ ਦੀ ਕੁਆਲਿਟੀ ਕੀ ਹੈ ਬਈ ਇਹਦੀ ਕੁਆਲਿਟੀ ਇੱਕ ਤਾਂ ਇਹ ਹੁੰਦੀ ਹੈ ਜੀ ਕਲਗੀ ਇਹਨਾਂ ਦੇ ਹਾਂ ਉੱਤੇ ਠੀਕ ਹੈ ਇਹ ਆਪਣੇ ਕੋਲ ਜਿਹੜੀ ਕੁਆਲਿਟੀ ਹੈ ਸਾਰਿਆਂ ਤੋਂ ਡਿਫਰੈਂਟ ਹੈ ਅੱਛਾ ਬਈ ਇਹ ਹੈ ਬੇਗਮ ਹਾਂਜੀ ਠੀਕ ਹੈ ਇਹਦੀ ਕੀ ਕੁਆਲਿਟੀ ਹੈ ਬਈ ਕੁਆਲਿਟੀ ਤਾਂ ਬਈ ਇਹ ਆਪਦੀ ਮੰਨ ਕੇ ਚਲੋ ਪੂਰੀ ਪਿਓਰ ਕੁਆਲਿਟੀ ਜਾ ਅਸੀਲ ਚ ਇਹ ਅੱਛਾ ਹਾਂ ਇਹ ਪੂਰੀ ਪਿਓਰ ਕੁਆਲਿਟੀ ਅਸੀਲ ਚ ਹੈ ਇਹਨਾਂ ਦੇ ਆ ਕਲਗੀ ਹੁੰਦੀ ਹੈ ਉੱਤੇ ਪੈਂਗਮ ਵਾਲੀ ਜੀ ਤੇ ਆ ਇੱਕ ਥੱਲੇ ਵੀ ਇਹਨੇ ਕਈਆਂ ਦੇ ਆਉਂਦੀ ਹੁੰਦੀ ਹੈ ਪਰ ਆਪਣੀ ਬਰੀਡ ਦੇ ਵਿੱਚ ਇਹ ਚੀਜ਼ ਨਹੀਂ ਆਉਂਦੀ ਜੀ ਹਾਂ ਆਪਣੀ ਘਰੋਂ ਤਿਆਰ ਕਰੀਏ ਇਹ ਘਰੋਂ ਤਿਆਰ ਕਰੀਏ ਬਈ ਆਪਾਂ ਇਹ ਆਪਣੇ ਮੋਜੇ ਵੀ ਆਉਂਦੇ ਆ ਓਕੇ ਹਾਂ ਕਈ ਆਖਦੇ ਨੇ ਮੋਜੇ ਚਾਹੀਦੇ ਆਪਣੇ ਕੋਲ ਮੋਜੇ ਵੀ ਹੁੰਦੇ ਆ ਬਈ ਪੈਰਾਂ ਦੇ ਵਾਲ ਆ ਠੀਕ ਹੈ ਇਹ ਫਿਰ ਬਈ ਕੁਛ ਕੁ ਸੀਲ ਮੈਂ ਦੇਖੀ ਆ ਨਹੀਂ ਅੱਡ ਅੱਡ ਬੰਦ ਕਿਉਂ ਕਰੇ ਆ ਕੁਛ ਕੁ ਖੁੱਲੇ ਫਿਰਦੇ ਆ ਇਹ ਅੱਡੋ ਅੱਡ ਬਈ ਜਿਵੇਂ ਬਰੀਡਿੰਗ ਫਿਰ ਸਾਰੇ ਆਪਾਂ ਅੱਡੋ ਅੱਡ ਤਾੜੇ ਹੋਏ ਆ ਜੀ ਤੇ ਪੱਠੇ ਪੁੱਠੇ ਸਾਰੇ ਉਹ ਖੁੱਲੇ ਛੱਡੇ ਹੋਏ ਆ ਅੱਛਾ ਬੱਚੇ ਉਧਰ ਖੁੱਲੇ ਛੱਡੇ ਆ ਬੱਚੇ ਖੁੱਲੇ ਛੱਡੇ ਹੋਏ ਉਹ ਵੀ ਛੇਤੀ ਤਿਆਰ ਹੋ ਜਾਂਦੇ ਬਈ ਮਾਰਕੀਟ ਫਿਰ ਕਿਹੜੇ ਸੀਲ ਦੀ ਜ਼ਿਆਦੇ ਆ ਮਾਰਕੀਟ ਤਾਂ ਬਈ ਦੇਖੋ ਦੇਖ ਹੈ ਜਿਵੇਂ ਬੰਦੇ ਨੂੰ ਜਿਹੜੀ ਚੀਜ਼ ਪਸੰਦ ਹੈ ਉਹਦੀ ਮਾਰਕੀਟ ਹੈ ਜਿਵੇਂ ਬੇਗਮ ਆਪਦੀ ਥਾਂ ਤੇ ਵੇਖਦਾ ਬਈ ਤਾਜ ਆਪਦੀ ਥਾਂ ਤੇ ਵੇਖਦਾ ਠੀਕਰ ਆਪਦੀ ਥਾਂ ਤੇ ਵੇਖਦਾ ਅੱਛਾ ਹਾਂ ਤੇ ਸਾਰਿਆਂ ਦੇ ਬੱਚੇ ਮਿਲ ਜਾਣਗੇ ਹਾਂ ਸਾਰਿਆਂ ਦੇ ਬੱਚੇ ਮਿਲ ਜਾਂਦੇ ਯਾਰ ਇਹ ਨਸਲ ਆ ਜਿਹੜੀ ਬਈ ਕਿੰਨੇ ਫਿਰ ਆਂਡੇ ਦੇ ਕੇ ਮੰਗਦੀ ਆ ਸੇਵਾ ਆਂਡੇ ਤਾਂ ਬਈ ਇਦਾਂ ਇਹ ਵੀ ਮੰਨ ਕੇ ਚਲੋ ਵੀ 12 ਤੋਂ 13 ਕੋ ਆਂਡੇ ਦਿੰਦੀ ਆ ਉਹ ਦੋਵਾਂ ਸੇਵਾ ਮੰਨ ਲੈਂਦੀ ਆ ਫਿਰ ਇਹਨਾਂ ਦਾ ਇੱਕ ਹੋਰ ਫਾਇਦਾ ਜਦੋਂ ਮੰਨ ਕੇ ਚਲੋ ਮੁਰਗੀ ਨੇ ਬੱਚੇ ਕੱਢ ਲਏ ਜੀ ਉਹ ਬਈ 3-4 ਮਹੀਨੇ ਨਾਲ ਲਿਆ ਲੈ ਕੇ ਰੱਖਦੀ ਹੈ ਬੱਚੇ ਬੱਚੇ ਨਾਲ ਹਾਂ ਜਿੰਨਾ ਚਿਰ ਦੁਬਾਰੇ ਪਾਲ ਲਈ ਜਾਂਦੇ ਵਧੀਆ ਬੱਚੇ ਉਹ ਤੋਂ ਬਾਅਦ ਫਿਰ ਬੱਚੇ ਛੱਡ ਕੇ ਫੇਰ ਆਂਡੇ ਲਾਉਂਦੀ ਆ ਅੱਛਾ ਸਾਲ 'ਚ ਬਸ ਤੁਸੀਂ ਇਹ ਹਿਸਾਬ ਲਾ ਲਓ ਵੀ ਇੱਕ ਵਾਰੀ ਬਾਲੀਆਂ ਮੁਰਗੀਆਂ ਤੇ ਇੱਕ ਵਾਰੀ ਆਂਡੀ ਲਾਉਂਦੀਆਂ ਅੱਛਾ ਹਾਂ ਮਤਲਬ ਤਾਂ ਹੀ ਇਹ ਵੈਰਾਈਟੀ ਹੈ ਜਿਹੜੀ ਸੀਲ ਮੁਰਗੇ ਰੱਖਣ ਵਾਲਿਆਂ ਕੋਲੇ ਬਹੁਤ ਜ਼ਿਆਦਾ ਘੱਟ ਹੈ ਹਾਂ ਤਾਂ ਹੀ ਘੱਟ ਹੈ ਜੀ ਤਾਂ ਹੀ ਥੋੜੀ ਜੀ ਮਹਿੰਗੀ ਹੈ ਓਕੇ ਹਾਂ ਬਰੀਡਿੰਗ ਘੱਟ ਹੈ ਇਹਨਾਂ ਦੀ ਹਾਂ ਮਹਿੰਗੀ ਹੈ ਵੈਰਾਈਟੀ ਸਾਰੇ ਹਾਂ ਜੀ ਜੇਕਰ ਬਾਈ ਕੋਈ ਨਵਾਂ ਬੰਦਾ ਖਰੀਦਣ ਆਉਂਦਾ ਤੁਹਾਡੇ ਕੋਲੇ ਤਾਂ ਵੈਕਸਿਨ ਫਿਰ ਲੱਗੀ ਹੁੰਦੀ ਇਹਨਾਂ ਦੇ ਪ੍ਰੋਪਰ ਹਾਂ ਲੱਗੀ ਹੁੰਦੀ ਪ੍ਰੋਪਰ ਆਪਣੇ ਕੋਲ ਸਾਰੀ ਬਾਕੀ ਜੇ ਕਿਸੇ ਨੂੰ ਲੋਡ ਹੋਵੇ ਆਪਾਂ ਦੱਸ ਵੀ ਦਿੰਨੇ ਆ ਜੀ ਹਾਂ ਜਿਵੇਂ ਮੈਡੀਕਲ ਦਾ ਐਕਸਪੀਰੀਅੰਸ ਫਿਰ ਪੂਰਾ ਲਿਆ ਹਾਂ ਪੂਰਾ ਬਾਈ 4 ਸਾਲਾਂ 'ਚ ਹਾਂ ਪੂਰਾ ਜੀ ਇਹ ਨਹੀਂ ਵੀ ਮਤਲਬ ਆਪਾਂ ਨੂੰ ਜੇ ਕਿਸੇ ਨੇ ਜਾਨਵਰ ਆਪਣੇ ਲਏ ਭਲਾ ਨਹੀਂ ਲਏ ਆਪਾਂ ਨੂੰ ਜਦੋਂ ਮਰਜ਼ੀ ਫੋਨ ਕਰ ਲੇ ਜਿਹੜੀ ਮਰਜ਼ੀ ਦਵਾਈ ਪੁੱਛ ਲੇ ਆਪਾਂ ਨੂੰ ਮੜੇ ਜੀ ਮੰਨ ਕੇ ਚੱਲ ਜੇ ਜ਼ਿਆਦਾ ਜਾਨਵਰ ਬਿਮਾਰ ਆ ਆਪਾਂ ਨੂੰ ਵੀਡੀਓ ਸੈਂਡ ਕਰੋ ਆਪਾਂ ਅਗਲੇ ਨੂੰ ਟ੍ਰੀਟਮੈਂਟ ਦੱਸਾਂਗੇ ਓਕੇ ਹਾਂਜੀ ਠੀਕ ਹੈ ਤੇ ਬਈ ਕਾਫੀ ਬੰਦੇ ਦਾ ਕਹਿੰਦੇ ਇਹਨਾਂ ਨੂੰ ਬਦਾਮ ਬਦੂਮ ਵੀ ਬੜੇ ਪਾਉਂਦੇ ਆ ਹੈ ਬਦਾਮ ਪਾਉਂਦੇ ਆ ਬਈ ਸ਼ੌਂਕੀ ਬੰਦੇ ਬਦਾਮ ਮੱਖਣੀਆਂ ਕੋਈ ਮੰਨ ਕੇ ਚੱਲੋ ਲੱਸੀ 'ਚ ਰੋਟੀਆਂ ਭਿਉਂ ਕੇ ਅੱਡੋ ਅੱਡ ਸਾਰੇ ਚੀਜ਼ਾਂ ਪਾਉਂਦੇ ਆ ਅੱਡੋ ਅੱਡ ਹਿਸਾਬ ਕਿਤਾਬ ਹਾਂ ਅੱਡੋ ਅੱਡ ਹਿਸਾਬ ਕਿਤਾਬ ਸਾਰੇ ਪਾਉਂਦੇ ਬਈ ਹੁਣ ਸਿੱਧੀ ਜੀ ਸਪਸ਼ਟ ਜੀ ਤੇ ਮੋਟੀ ਜੀ ਗੱਲ ਹਾਂਜੀ ਵੀ 4 ਸਾਲ ਪਹਿਲਾਂ ਤੁਸੀਂ ਸ਼ੁਰੂ ਕਰਿਆ ਸੀ ਦੱਸੀ ਜਾਂਦੇ ਵੀ 3 ਫਾਰਮ ਹੈ ਹਾਂਜੀ ਇਹਦੇ ਤੇ ਖਰਚਾ ਕਿੰਨਾ ਕਰਿਆ ਸਾਰੇ ਸੈਟਅਪ ਤੇ ਇਹ ਸੈਟਅਪ ਤੇ ਇੱਥੇ ਬਈ ਆਪਣਾ ਲੱਗ ਗਿਆ ਸੀ ਮੰਨ ਕੇ ਚਲੋ 100 ਬਾਈ ਇਹ 15 ਦਾ ਜੀ ਜਿਹੜਾ ਆ ਰਿਹਾ ਹਾਂ ਇੱਕ ਸ਼ੈੱਡ ਤੇ ਆ ਹੈਗਾ ਆਪਣਾ ਬਈ 80 ਬਾਈ ਮੰਨ ਕੇ ਚਲੋ ਵੀ 12 ਦਾ 80 12 ਦਾ ਹਾਂ ਇਹਦੇ ਤੇ 4.5 ਲੱਖ ਰੁਪਇਆ ਲੱਗ ਗਿਆ ਸੀ 4.5 ਲੱਖ ਰੁਪਇਆ ਲੱਗ ਗਿਆ ਸੀ ਬਿਨਾ ਬਰਡ ਤੋਂ ਬਿਨਾ ਬਰਡ ਤੋਂ ਠੀਕ ਹੈ ਤੇ ਬਈ ਫਿਰ ਕਮਾ ਕਿੰਨਾ ਲਿਆ ਹੋ ਗਿਆ ਪੂਰਾ ਕਿ ਨਹੀਂ ਕਮਾ ਤਾਂ ਬਈ ਹੋ ਗਿਆ ਪੂਰਾ ਆਪਾਂ ਤਾਂ ਉਦੋਂ ਪੈਸਾ ਲਾਇਆ ਸੀ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਸੀ ਵੀ ਆਪਣਾ ਕੰਮ ਚੱਲ ਪਿਆ ਜੀ ਵੀ ਇਹ ਨਹੀਂ ਆਪਾਂ ਵੀ ਲੋਕਾਂ ਦਾ ਕੰਮ ਨਹੀਂ ਕਰਿਆ ਵੀ ਪਹਿਲਾਂ ਆਪਾਂ ਛੱਡ ਤੇ ਪੈਸਾ ਲਾਦਾ ਉਸ ਤੋਂ ਬਾਅਦ ਆਪਾਂ ਜਾਨਵਰ ਪਾਇਆ ਵੀ ਜੋ ਛੱਡ ਤੇ ਤਾਂ ਸਾਰਾ ਪੈਸਾ ਲਾ ਲਿਆ ਜਾਨਵਰ ਪਾਉਣ ਨੂੰ ਤਾਂ ਪੈਸਾ ਰਿਹਾ ਹੀ ਨਹੀਂ ਜੀ ਤੇ ਆਪਾਂ ਤਾਂ ਫਿਰ ਘਾਟਾ ਹੀ ਖਾਣਾ ਉਹ ਜੀ ਚ ਬਈ ਸਟਾਰਟਿੰਗ ਕਿਹੜੇ ਸਨ ਚ ਕਰੀ ਸੀ ਕਿੰਨੇ ਪੈਸਿਆਂ ਤੋਂ ਕਰੀ ਸੀ ਸਹੀ ਜੀ ਗੱਲ ਦੱਸਿਓ ਤੁਹਾਡੇ ਪਿੰਡ ਵਾਲੇ ਬੰਦੇ ਵੀ ਵੀਡੀਓ ਦੇਖਣਗੇ ਮੁੜ ਕੇ ਐਂ ਆਖੀਆਂ ਵੀ ਸਾਡੇ ਪਿੰਡ ਵਾਲਾ ਤਾਂ ਛੱਡ ਗਿਆ ਸਟਾਰਟਿੰਗ ਤਾਂ ਬਈ ਐ ਆਪਾਂ ਕਰੀ ਸੀ ਮੰਨ ਕੇ ਚੱਲੋ ਵੀ 18 ਚ 2018 ਚ ਹਾਂ 2018 ਚ ਕਰੀ ਸੀ ਜਦੋਂ ਸਟਾਰਟਿੰਗ ਕਰੀ ਸੀਗੀ ਹਾਂਜੀ ਉਦੋਂ ਕਿੰਨੇ ਪੈਸਿਆਂ ਦੇ ਜਾਨਵਰ ਆ ਜਿਹੜੇ ਪਹਿਲੀ ਵਾਰੀ ਲੈ ਕੇ ਆਂਦੇ ਸੀ ਤੇ ਅੱਜ ਦੀ ਡੇਟ 'ਚ ਆਪਾਂ ਵੀਡੀਓ ਸ਼ੂਟ ਕਰੀ ਜਾਂਦੇ ਆ ਹੁਣ ਕਿੰਨੇ ਪੈਸਿਆਂ ਦੇ ਜਾਨਵਰ ਆ ਜਦੋਂ ਆਪਾਂ ਸ਼ੁਰੂ ਕਰਿਆ ਸੀ ਜੀ ਉਦੋਂ ਤਾਂ ਆਪਾਂ ਲਾਇਆ 7,000 ਰੁਪਇਆ ਸਟਾਰਟਿੰਗ 'ਚ ਤੇ ਅੱਜ ਇਸ ਟਾਈਮ ਆਪਣੇ ਤਿੰਨਾਂ ਫਾਰਮਾਂ ਤੇ ਜਾਨਵਰ ਹੈਗੇ ਆ ਵੀ 15 ਲੱਖ ਰੁਪਏ ਦੇ 15 ਲੱਖ ਦੇ ਲਗਭਗ ਹੈ ਮੁਰਗੇ ਮੁਰਗੀਆਂ ਬੱਤਕਾਂ ਸਾਰਾ ਹਾਂ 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 ਠੀਕ ਹੈ ਤੇ ਜਿਆਦੇ ਬਈ ਸੇਲ ਆ ਜਿਹੜੀ ਹਾਂਜੀ ਉਹ ਕਿਹੜੇ ਬਰਡ ਦੀ ਵੱਧ ਕਰਦੇ ਹੋ ਆਪਾਂ ਦੇਸੀ ਹੋ ਗਏ ਜੀ ਹਾਂ ਦੇਸੀ ਦਾ ਮਾਲ ਇੱਕ ਦਿਨ ਤੋਂ ਲੈ ਕੇ ਉਸ ਤੋਂ ਬਾਅਦ ਸਾਈਜ਼ ਦੇ ਹਿਸਾਬ ਨਾਲ ਜਿੰਨਾ ਮਰਜ਼ੀ ਆਪਣੇ ਤੋਂ ਲੈ ਲਓ ਦੇਸੀ ਦੀ ਥੋੜਾ ਆਪਾਂ ਕੰਮ ਜ਼ਿਆਦਾ ਕਰਦੇ ਆ ਜਿਵੇਂ ਚਕੋਰ ਟਰਕੀ ਹੋ ਗਿਆ ਬੱਤਕ ਇਹਨਾਂ ਦਾ ਵੱਧ ਕੰਮ ਕਰਦੇ ਆ ਜੀ ਆਪਾਂ ਓਕੇ ਇਹਨਾਂ ਦਾ ਵੱਧ ਕੰਮ ਫਿਰ ਬਈ ਬੱਚੇ ਬੁੱਚੇ ਕਿਵੇਂ ਕਢਾਉਨੇ ਹੋ ਬੱਚੇ ਆਪਾਂ ਹੈਚਰੀ ਜੀ
ਅੰਡੇ ਦੀ ਪ੍ਰੋਡਕਸ਼ਨ ਚੰਗੀ ਹੈ ਇਹਦੀ ਇਹਦੀ ਅੰਡੇ ਦੀ ਪ੍ਰੋਡਕਸ਼ਨ ਚੰਗੀ ਹੈ ਹਾਂ ਇਹ ਕਿੰਨੇ ਅੰਡੇ ਦੇ ਦਿੰਦੀ ਆ ਸਾਲ ਦੀ 250 ਅੰਡੇ ਦੀ ਐਵਰੇਜ ਆ ਸਾਲ ਦੀ ਅੱਛਾ ਇਹ ਤਾਂ ਫਿਰ ਆਰ ਆਈ ਆਰ ਦੇ ਬਰਾਬਰ ਹੀ ਗਈ ਹਾਂ ਆਰ ਆਈ ਆਰ ਦੇ ਬਰਾਬਰ ਹੀ ਗਈ ਅੰਡਾ ਵੈਸੇ ਵੀ ਇਹਦਾ ਅੰਡਾ ਵੀ ਚੰਗਾ ਹੁੰਦਾ ਅੱਛਾ ਹਾਂ ਗੁਣਾਕਾਰੀ ਅੰਡਾ ਵੀ ਚੰਗਾ ਹੈ ਹਾਂ ਮੀਟ ਦੇ ਕੰਮ ਵੀ ਆ ਜਾਂਦੀ ਹੈ ਮੀਟ ਦੇ ਕੰਮ ਵੀ ਆ ਜਾਂਦੇ ਦੋਵੇਂ ਕੰਮ ਹੀ ਆ ਜਾਂਦੀ ਆ ਬਈ ਮਸੰਮੀਆਂ ਦਾ ਬਾਗ ਲਾਇਆ 8 ਕਿੱਲੇ ਹਾਂਜੀ ਇਹ ਫਿਰ ਕੀ ਬਚਤ ਹੁੰਦੀ ਹੈ ਕਿੰਨੇ ਦੇ ਠੇਕੇ ਤੇ ਲੱਗ ਗਿਆ ਹੁਣ ਇਹ ਹਾਂ ਕੁਛ ਠੇਕੇ ਤੇ ਲੱਗ ਗਿਆ ਜੀ ਕੁਛ ਰਹਿ ਗਿਆ 4 ਕੁ ਕਿੱਲੇ ਦਿੱਤਾ ਇਹਦਾ ਕੀ ਠੇਕਾ ਚੱਲਦਾ ਹੁਣ ਇਹਦਾ ਠੇਕਾ ਬਈ ਜਿਵੇਂ ਐਗਤੀ ਫਲ ਥੋੜਾ ਰੇਟ ਜ਼ਿਆਦਾ ਅੱਛਾ ਹੁਣ ਜਨਵਰੀ ਦੇ ਸੌਦੇ ਹੋਈ ਜਾਂਦੇ 30-32 ਰੁਪਏ ਕਿਲੋ ਤੋਲ ਕੇ ਅੱਛਾ ਹਾਂ ਜਿਵੇਂ ਚੰਗੇ ਬਾਗ 'ਚ ਜਿਹੜਾ ਚੰਗਾ ਫਲ ਹੈ ਉਹ ਇਸ ਟਾਈਮ ਹੋਈ ਜਾਂਦਾ 3-4 ਲੱਖ ਰੁਪਏ ਦਾ ਕਿੱਲਾ ਹੋਈ ਜਾਂਦਾ ਸੇਲ ਹੋਈ ਜਾਂਦਾ ਹਾਂ ਸੇਲ ਹੋਈ ਜਾਂਦਾ ਜਿੰਦੇ 'ਚ ਥੋੜਾ ਫਲ ਹੈ ਉਹ ਮੰਨ ਕੇ ਚੱਲੋ ਵੀ 2-2 ਲੱਖ ਰੁਪਏ ਦਾ ਉਹ ਵੀ ਹੋਈ ਜਾਂਦਾ ਓਕੇ ਸੇਲ ਹੋਈ ਜਾਂਦਾ ਜਿਹੜਾ ਕਿੰਨੂਆਂ ਦਾ ਬਾਗ ਹੈ ਇਹ ਸਾਰੇ ਕਿਤੇ ਕਾਮਯਾਬ ਨਹੀਂ ਹੈਗਾ ਤੇ ਜਾਮਣ ਤਕਰੀਬਨ ਆਪਾਂ ਦੇਖਦੇ ਵੀ ਸਾਰੇ ਕਿਤੇ ਕਾਮਯਾਬ ਹੈ ਜਾਮਣ ਟਰਾਈ ਕਰੀ ਆ ਕਾਫੀ ਸਾਰੇ ਬੂਟੇ ਮੈਂ ਦੇਖੀ ਆ ਨਾਗੇ ਪਿੱਛੇ ਲੱਗੇ ਹੋਏ ਆ ਤੁਹਾਡੇ ਕੋਲੇ ਹਾਂ ਜਾਮਣ ਦਾ ਵੀ ਚੰਗਾ ਕੰਮ ਹੈ ਜੀ ਇਹ ਆਪਣੇ ਮੰਨ ਕੇ ਚੱਲੋ ਵੀ ਲਾਏ ਹੋਏ ਆਪਾਂ 3 ਕਿੱਲਿਆਂ ਦੇ 3 ਕਿੱਲਿਆਂ ਦੀ ਬਾਉਂਡਰੀ ਲਾਈ ਹੈ ਬਾਉਂਡਰੀ ਲਾਈ ਹੈ 40 ਕੁ ਬੂਟੇ ਹੈਗੇ ਆਪਾਂ 40 ਬੂਟੇ ਆ 3 ਕਿੱਲਿਆਂ ਹਾਂ ਐਗਤੀ ਆਪਾਂ ਦਿੱਤੇ ਸੀ 65,000 ਰੁਪਏ ਦੇ ਜਿੰਦੇ ਚੋਂ ਆਪਾਂ ਨੂੰ 20 ਕੁ ਬੂਟਿਆਂ ਨੂੰ ਫਲ ਆਇਆ ਸੀਗਾ ਅੱਛਾ 65,000 ਦੇ ਠੇਕੇ ਤੇ ਦਿੱਤੇ ਸੀ 40 ਬੂਟੇ ਸੀ 20 ਨੂੰ ਫਲ ਆਇਆ ਹਾਂ 20 ਨੂੰ ਫਲ ਨਹੀਂ ਆ ਬਈ ਇਹਨਾਂ ਦੀ ਉਮਰ ਹੈਗੀ 4-5 ਸਾਲਾਂ ਦੇ ਬੂਟੇ ਹੋਏ ਆਪਣੇ ਜੀ ਹਾਂਜੀ ਇਹ ਵੀ ਵਧੀਆ ਫਿਰ ਇਨਕਮ ਦਾ ਸੋਰਸ ਹਾਂ ਵਧੀਆ ਜੀ ਵਧੀਆ ਤੇ ਬਈ ਆਪਣੇ ਫਾਰਮ ਦੀ ਪ੍ਰੋਪਰ ਜਿਹੜੀ ਲੋਕੇਸ਼ਨ ਕੀ ਹੈ ਇਸ ਦੀ ਜਿਹਦੇ ਆਪਾਂ ਖੜੇ ਆ ਲੋਕੇਸ਼ਨ ਆਪਣੀ ਹੈਗੀ ਡੱਬ ਵਾਲੀ ਮੰਡੀ ਤੋਂ ਲੋਹਾਰਾ ਪਿੰਡ ਆਪਣਾ ਜੀ ਵੜੇਂਖੜਾ ਤੇ ਰੋਡ ਤੇ ਆਪਣਾ ਫਾਰਮ ਹੈ ਜੀ ਜੀ ਕੱਸੀ ਟੱਪ ਕੇ ਤੇ ਥੋੜਾ ਗਾਂ ਆ ਕੇ 5-7 ਕਿੱਲੇ ਇੱਟਾਂ ਵਾਲਾ ਖੜਵੰਜਾ ਮੁੜੂਗਾ ਸੱਜੇ ਹੱਥ ਜੀ ਹਾਂਜੀ ਉਸ ਜਗ੍ਹਾ ਤੇ ਆ ਉਸ ਜਗ੍ਹਾ ਤੇ ਫਰਮ ਹੈ ਬਈ ਆਪਣਾ ਇੱਕ ਮੋਬਾਈਲ ਨੰਬਰ ਵੀ ਦੱਸਿਓ ਤੇ ਕਿ ਡਿਲੀਵਰੀ ਬਈ ਕਿੱਥੇ ਕਿੱਥੇ ਅਵੇਲੇਬਲ ਹੋ ਜੂਗੀ ਡਿਲੀਵਰੀ ਆਲ ਇੰਡੀਆ ਹੀ ਆ ਬਈ ਜਿੱਥੇ ਮਰਜ਼ੀ ਕਰਾਉਣੀ ਹੋਵੇ ਉੱਥੇ ਹੋ ਜਾਂਦੀ ਹੈ ਡਿਲੀਵਰੀ ਤਾਂ ਓਕੇ ਹਾਂਜੀ ਮੋਬਾਈਲ ਨੰਬਰ ਹੈ 97982-5205 ਦੋਸਤੋ ਉਮੀਦ ਕਰਦੇ ਹਾਂ ਵੀ ਇੱਕ ਸ਼ਾਨਦਾਰ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੀ ਹੋਵੇਗੀ ਜੇਕਰ ਤੁਸੀਂ ਸਾਡੇ YouTube ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਾਲ ਹੀ ਆਉਂਦਾ ਬੈਲ ਆਈਕਨ ਪ੍ਰੈਸ ਕਰੋ ਆਲ ਤੇ ਕਲਿੱਕ ਕਰੋ ਤਾਂ ਕਿ ਹਰ ਇੱਕ ਵੀਡੀਓ ਪਹੁੰਚ ਸਕੇ ਤੁਹਾਡੇ ਮੋਬਾਈਲ ਤੇ ਸਭ ਤੋਂ ਪਹਿਲਾਂ ਧੰਨਵਾਦ ਦੋਸਤੋ ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਇੱਕ ਨਵੀਂ ਜਾਣਕਾਰੀ ਦੇ ਨਾਲ ਇਹਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇੱਕ ਮੋਟੀਵੇਸ਼ਨਲ ਵੀਡੀਓ ਹੈ ਜਿਹੜੀ ਸਾਰੇ ਸੱਜਣਾ ਮਿੱਤਰਾਂ ਤੱਕ ਪਹੁੰਚ ਸਕੇ ਜੇਕਰ ਤੁਸੀਂ ठीक है।